क्योंकि जेकर जैसमीन ने गड्डी सीख ली तो समझो इनू देख के कोई भी गड्डी सीख सकता, क्योंकि मैनू नहीं लगता भी जैसमीन तो वध निकम्मा कोई इस दुनिया से होगा। हाँ जी, ये सीट पे कैसे बैठे हो? गड्डी चला रहे हैं जी। गड्डी चला रहे हो कादे वास्ते? चलो फिर चलोगे हुण? चलो जी। सत श्री अकाल दोस्तो, की हाल चाल ने जी? ठीक ठाक हो? ते अज जैसमीन जिद करी जांदी सी कि तुसी तां कदे किते चले जांदे हो गड्डी लैके, कदे किते चले जांदे हो, तो असी भी गड्डी सीखनी है भी सानू भी गड्डी सिखाई जाए। सो उस परपज वास्ते आप अज रोड दे उत्ते लेके आए हैं जैसमीन जी। नू चला लोगे गड्डी? अच्छा, देख लो। डर लगता। जिहड़े वीरां ने गड्डी सीखनी होवे, साडियां कोई भैणां ने गड्डी सीखनी होवे, साडे भाईआं ने गड्डी सीखनी होवे, वीरां ने गड्डी सीखनी होवे, दोस्तां ने गड्डी सीखनी होवे, तां इस ब्लॉग नू जरूर देखदे रहो। इहदे वैसे अज एक दिन च तां नहीं जैसमीन जी गड्डी सीख सकदे, समा लगेगा इन्हों, समय के हिसाब नाल आप हरेक ब्लॉग तुहाडे लई लैके आउंदे रहांगे। क्योंकि जेकर जैसमीन ने गड्डी सीख ली तो समझो इनू देख के कोई भी गड्डी सीख सकता, क्योंकि मैनू नहीं लगता भी जैसमीन तो वध निकम्मा कोई इस दुनिया से होगा। ये सब तो निकम्मी है ना, क्योंकि जे इहदे गड्डी सीख ली, ये तो मैं इसनू उड़ा उड़ा सिखाउण वाला काम है। जे इन्हे गड्डी सीख ली मतलब सारे ने गड्डी सीख ली, तो इस करके जिन्होंने गड्डी सीखनी हो प्रॉपर तरीके, जिहड़ा बंदा ऐ कहिंदा है जां जिहड़ी भैण ऐ कहिंदी है जां जिहड़ा कोई दोस्त ऐ कहिंदा भी मैं गड्डी सीख ही नहीं सकदा, वह इस ब्लॉग नूं जरूर देखण। क्योंकि जेकर जैसमीन ने गड्डी सीख गई तो समझो पूरी दुनिया गड्डी सीख सकती है, क्योंकि ये पूरी दुनिया के विचों सब तो नलायक बच्चा है। चलो जी, चलाओगे गड्डी? आओगे इधर? देखो चलो इधर जा सकते, इधर डर लगता। तो ऐ करो, अज तुहानू मैं गड्डी चला के दिखाउणा। तुसी सब तो पहला की करे करदे आ, देखो गड्डी बंद हुंदी है ना, सब तो पहला जदों आपां टाकी खोल के गड्डी दे विच बैठांगे, सब तो पहला काम जिहड़ा हुंदा मेन उह आ हुंदा, इह खिच्चो बैल्ट नूं प्यार नाल खिच्चो, क्योंकि कदम खिच्चांगे फस जाऊगी, ठीक है। प्यार नाल खिच के ना गड्डी नूं बैल्ट ला लो, सब तो पहला काम। दूजा काम, गेयर नूं हिला के देखो भी न्यूट्रल, इह इदां न्यूट्रल हुंदा है। एक मिनट दोस्तों, मैं तुहानू भी दिखा दिंदा, आह चीज़ दिखा रहा, आ देखो आ चीज़ नूं गेयर है जिहड़ा, इहनूं ऐ हिला के देखीदा हुंदा, ठीक है जी। गेयर न्यूट्रल पता लग जांदा, इदां न्यूट्रल हुंदा जी, गेयर अगे होऊगा जां पिछे होऊगा, पिया होऊगा, इत्थे न्यूट्रल है, इदां हिला के देख लईदा, ठीक है। उस तों जिहड़ा अगला स्टैप हुंदा, उस तों अगला स्टैप है चाबी ते नाल दी नाल सैल्फ मारो इधरों, ठीक है जी। इत्थों सैल्फ मार दोगे तुसीं, घुमा दोगे चाबी, सैल्फ वज गई, ओके जी। उस तों बाद जदों सैल्फ वज गई, गड्डी स्टार्ट हो गई, ठीक है जी। नाल दी नाल तुसीं ने हैंड ब्रेक सिटने ने, इधरले ब्रेक, पैरां वाले ब्रेक दब के, ओके, क्योंकि कई बार गड्डी रड़ियाण च खड़ी हुंदी आ, ब्रेक जिहड़े हैंड ब्रेक ने पहला नहीं छड्डी दे हुंदे, ठीक है। उदों जदों गड्डी स्टार्ट हो गई, उदों बाद ये हैंड ब्रेक नीचे कर दो, आह दब के, आह बटन इहदे लग्गिया होया, इहनूं दब के नीचे कर दो, ठीक है जी। अगला स्टैप है क्लच दबो, ठीक है। नाल दी नाल पहला गेयर देखो, पहला गेयर दा ये इत्थे पऊगा, इत्थे आ नाल आर, ये बैक गेयर है जिहड़ा, ये भी इहदा इत्थे ही पैंदा है, कईआं दे अलग अलग पैंदे ने बैक गेयर ने जिहड़े, वह लिखा हुआ देख ले, जिहड़ा इहदा बैक गेयर ना वह ऐ नीचे दब के उत्थे जिथे पहला पैंदा उत्थे ही पैंदा है, ओके। आ बैक कैमरा चल पिया देखो, ठीक है, तो आ चल पिया। उस तों बाद इस नूं पहला गेयर पाओगे जी तुसीं, ऐ बिल्कुल आ लिखा, आ लिखा पिया ना भी पहला गेयर इधरले पासे है इत्थे, ठीक है जी। उस तों बाद हल्का हल्का रेस ना दबो, क्योंकि ये आटोमैटिक ने, ओके जी, रेस इन्हें अपने आप चक लेनी है। सब तो पहली बार की करना आपां ने, जिहड़ा क्लच दे उत्ते ब्रेकां तों पैर हटा लो, जिहड़े ब्रेकां दे उत्ते पैर सी ना इहनूं हटा लो, ठीक है। आह ब्रेक आ गए, आह एक्सीलेटर आ गया यानी रेस आ गई, तो आह पहले नंबर पर अपना क्लच आ गया। क्लच तो हल्का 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 इदा देखो गड्डी तुरदी है, ये आ देखो ये गड्डी तुर रही है, आ देखो, ठीक है। हल्का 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 इवें पैर चकते रहो ये इदा, ठीक है। अरे पैर मैं परा करता, गड्डी चल रही है क्योंकि आटोमैटिक है, इन्हें उन्नी क रेस अपने आप कंट्रोल कर लेनी है, ठीक है। उस तो बाद जो इन्नी क चल पी है ना, थोड़ा जा हल्का जा एक्सीलेटर से पैर धरो, हल्का जा गड्डी जो आ देखो पै चल चल पी ना, हल्का जा नाल दी नाल फिर आ गेयर नूं छड़ दो, ठीक है। जिथे बिल्कुल पहला पिया सी उत्थे पिछले पासे दूजा पै जूगा, जिथे पहला पाया सी
ਬਿਲਕੁਲ ਉਸੇ ਜਗ੍ਹਾ ਤੇ ਦੂਜਾ ਗੇਅਰ ਪੈ ਜਾਣਾ। ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਥੋੜਾ ਜਿਹਾ ਹਲਕਾ ਜਿਹਾ ਐਕਸੀਲੇਟਰ ਦਬਾ ਦਿਓ ਕਲੱਚ ਛੱਡਣ ਤੋਂ ਬਾਅਦ, ਫਿਰ ਕਲੱਚ ਦੱਬੋ, ਰੇਸ ਤੋਂ ਪੈਰ ਚੱਕੋ, ਕਲੱਚ ਦੱਬੋ ਨਾਲ ਦੀ ਨਾਲ। ਠੀਕ ਹੈ ਜੀ। ਉਸ ਤੋਂ ਬਾਅਦ ਗੇਅਰ ਨੂੰ ਕੱਢ ਕੇ ਛੱਡ ਦਿਓ, ਇੱਦਾਂ ਛੱਡ ਦਿਓ। ਜਦੋਂ ਛੱਡਤਾ ਇਹ ਠੀਕ ਅੱਗੇ ਤੀਜਾ ਪਊਗਾ, ਠੀਕ ਪਿੱਛੇ ਚੌਥਾ। ਸਭ ਤੋਂ ਪਹਿਲਾਂ ਦੂਜੇ ਤੋਂ ਬਾਅਦ ਆਪਾਂ ਨੇ ਤੀਜਾ ਗੇਅਰ ਪਾਉਣਾ ਹੈ। ਪੈ ਗਿਆ ਤੀਜਾ ਜੀ। ਕਲੱਚ ਛੱਡੋ, ਹਲਕੇ ਜਿਹੀ ਰੇਸ ਦਿਓ, ਹਲਕੀ ਜਿਹੀ ਐਕਸੀਲੇਟਰ ਦਬਾਓ। ਠੀਕ ਹੈ ਜੀ। ਤੀਜਾ ਗੇਅਰ ਪੈ ਗਿਆ। ਹੁਣ ਤੀਜੇ ਗੇਅਰ ਨੂੰ ਜਿੰਨਾ ਚਿਰ ਗੱਡੀ ਚੌਥਾ ਗੇਅਰ ਨਹੀਂ ਮੰਗਦੀ, ਚੌਥਾ ਗੇਅਰ ਕਦੋਂ ਪਤਾ ਲੱਗੂ ਆਪਾਂ ਨੂੰ ਵੀ ਮੰਗ ਰਹੀ ਹੈ, ਘੱਟੋ ਘੱਟ ਗੱਡੀ ਦੀ ਸਪੀਡ 50 'ਤੇ ਜਾਣੀ ਚਾਹੀਦੀ ਹੈ, 50-55 'ਤੇ ਚੌਥਾ ਗੇਅਰ ਇਹ ਉੱਥੇ ਜਾ ਕੇ ਲਊਗੀ। ਦੇਖੋ ਹੁਣ ਰਿਲੈਕਸ ਹੋ ਗਈ ਨਾ ਗੱਡੀ, ਹੌਲੀ ਬਿਲਕੁਲ ਹਲਕੀ ਚੱਲ ਰਹੀ ਹੈ, ਰਿਲੈਕਸ ਹੋ ਗਈ। ਉਸ ਤੋਂ ਬਾਅਦ ਕਲੱਚ ਦੱਬੋ, ਰੇਸ ਤੋਂ ਪੈਰ ਚੱਕੋ, ਜਿੱਥੇ ਤੀਜਾ ਸੀ ਗੇਅਰ ਕੱਢਣ ਸਾਰ ਠੀਕ ਪਿੱਛੇ ਚੌਥਾ ਗੇਅਰ ਪਾ ਦਿਓ। ਉਸ ਤੋਂ ਬਾਅਦ ਫਿਰ ਕਲੱਚ ਛੱਡੋਗੇ, ਐਕਸੀਲੇਟਰ ਦੱਬੋਗੇ, ਯਾਨੀ ਰੇਸ ਫਿਰ ਗੱਡੀ ਸਾਹਮਣੇ ਜਾ ਰਹੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਹਲਕੀ ਹੋਰ ਗਾਹਾਂ ਚਲੀ ਗਈ, ਯਾਨੀ ਕਿ ਕਹਿ ਦਈਏ ਵੀ 20-30 ਸਕਿੰਟ, ਹੈ ਨਾ, 25-30 ਸਕਿੰਟ ਲਾ ਲਓ, ਉਸ ਤੋਂ ਬਾਅਦ ਫਿਰ ਇਹ ਗੇਅਰ ਮੰਗੂਗੀ। ਉਸ ਤੋਂ ਬਾਅਦ ਪੰਜਵਾਂ ਗੇਅਰ ਮੰਗੂਗੀ। ਉਹ ਦੇਖੋ IMDB 'ਚ ਵੀ ਲਿਖਿਆ ਆ ਗਿਆ, ਪੰਜਵਾਂ ਗੇਅਰ ਮੰਗ ਰਹੀ ਹੈ ਗੱਡੀ, ਵੀ ਪੰਜਵਾਂ ਗੇਅਰ ਲਾਓ। ਉਸ ਤੋਂ ਬਾਅਦ ਕਲੱਚ ਦੱਬੋ, ਰੇਸ ਛੱਡੋ ਨਾਲ ਦੀ ਨਾਲ, ਪੰਜਵਾਂ ਗੇਅਰ ਨੇ ਜਿਹੜਾ, ਦੇਖੋ ਕਿੱਥੇ ਲਿਖਿਆ ਹੋਇਆ, ਹਾਂ ਕਿੱਧਰ ਹੈ, ਪਾ ਕੇ ਦੇਖਿਓ ਪਹਿਲਾਂ ਪੰਜਵਾਂ ਗੇਅਰ, ਇੱਧਰ ਕਰੋ ਬਿਲਕੁਲ ਇਹਨੂੰ, ਹਾਂ ਅੱਗੇ ਦੱਬ ਦਿਓ, ਅੱਗੇ ਤੱਕ ਦਿਓ, ਹਾਂ ਇਹ ਪੰਜਵਾਂ ਗੇਅਰ ਪੈ ਗਿਆ, ਛੱਡ ਦਿਓ। ਲਓ ਜੀ, ਜਿਹੜਾ ਜੈਸਮੀਨ ਨੇ ਪੰਜਵਾਂ ਗੇਅਰ ਪਾ ਤਾ ਗੱਡੀ, ਕਿਹੋ ਜਿਹਾ ਫੀਲ ਹੋ ਰਿਹਾ ਪੰਜਵਾਂ ਗੇਅਰ ਪਾ ਕੇ? ਵਧੀਆ ਲੱਗ ਰਿਹਾ, ਲੱਗਦਾ ਵੀ ਗੱਡੀ ਸਿੱਖ ਜਾਓਗੇ। ਕਿੰਨੇ ਕੁ ਚਿਰਾਂ ਸਿੱਖ ਜਾਓ ਗੱਡੀ? ਸਿੱਖ ਜਾਗੇ ਜੀ ਤੋਂ ਹੈ, ਮੈਂ ਤਾਂ ਪਤਾ ਨਹੀਂ ਕਿੰਨੇ ਕੁ ਟਾਈਮ ਸਿੱਖੇ। ਅੱਛਾ ਜੀ, ਪਤਾ ਨਹੀਂ ਪਰ ਸਿੱਖ ਜਾਓਗੇ, ਹੈ ਉਮੀਦ ਕਰਦੇ ਹੋ ਸਿੱਖ ਜਾਓਗੇ? ਹਾਂਜੀ। ਠੀਕ ਹੈ, ਚਲੋ ਤਾਂ ਦੋਸਤੋ ਅੱਜ ਇੱਧਰ ਆਉਣਾ, ਇੱਧਰ ਗੱਡੀ ਘੁਮਾਈਏ ਹੁਣ ਵਾਪਸ ਨੂੰ ਘਰ ਨੂੰ। ਹਾਂਜੀ। ਤਾਂ ਦੋਸਤੋ ਇੱਧਰੋਂ ਮੈਂ ਹੁਣ ਵਾਪਸ ਗੱਡੀ ਘੁਮਾਉਣਾ, ਜੇ ਚਲਾ ਕੇ ਦੇਖਣੀ ਹੈ ਦੇਖ ਲਓ, ਹਾਂ ਅੱਜ ਨਹੀਂ ਚਲਾਉਣੀ, ਅਗਲੇ ਬਲੌਗ 'ਚ ਚਲਾਉਂਗੇ। ਤਾਂ ਦੋਸਤੋ ਜੈਸਮੀਨ ਜੀ ਅੱਜ ਨਹੀਂ ਚਲਾਉਣਗੇ ਗੱਡੀ, ਗੱਡੀ ਅਗਲੇ ਬਲੌਗ ਦੇ ਵਿੱਚ ਚਲਾਉਣਗੇ, ਅਤੇ ਦੇਖਦੇ ਹਾਂ ਹੁਣ ਕੀ ਚਲਾ ਸਕਣਗੇ ਵੀ ਜਾਂ ਨਹੀਂ। ਉਮੀਦ ਤਾਂ ਕਰਦਾ ਕਿ ਚਲਾ ਲੈਣਗੇ, ਕਿਉਂਕਿ ਚਲਾ ਲੈਂਦੇ ਨੇ ਵੈਸੇ ਇਹ, ਸਾਈਕਲ ਤਾਂ ਜਾਣਦੇ ਨੇ, ਹੈ ਨਾ, ਸਾਈਕਲ ਚਲਾ ਲੈਂਦੇ ਹੋ? ਸਾਈਕਲ ਚਲਾ ਲੈਂਦੇ, ਐਕਟਿਵਾ ਵੀ ਚਲਾ ਲੈਂਦੇ, ਸਾਈਕਲ ਵੀ ਚਲਾ ਲੈਂਦੇ ਨੇ, ਐਕਟਿਵਾ ਵੀ ਚਲਾ ਲੈਂਦੇ ਨੇ, ਅਤੇ ਗੱਡੀ ਦੀ ਥੋੜ੍ਹੀ ਜਿਹੀ ਇਹਨਾਂ ਨੂੰ ਪ੍ਰੋਬਲਮ ਹੈ। ਪਰ ਇਹ ਮੈਂ ਵਾਅਦਾ ਕਰਦਾ ਦੋਸਤੋ, ਜੇ ਜੈਸਮੀਨ ਗੱਡੀ ਸਿੱਖ ਜਾਂਦੀ ਹੈ ਤਾਂ ਕੋਈ ਵੀ ਇਨਸਾਨ ਇਹੋ ਜਿਹਾ ਨਹੀਂ ਹੈਗਾ ਦੁਨੀਆ ਦੇ ਉੱਤੇ ਵੀ ਉਹ ਗੱਡੀ ਨਹੀਂ ਚਲਾ ਪਾਊਗਾ, ਕਿਉਂਕਿ ਜੈਸਮੀਨ ਤੋਂ ਨਿਕੰਮਾ ਇਨਸਾਨ ਮੈਨੂੰ ਦੁਨੀਆ 'ਤੇ ਕੋਈ ਲੱਗਦਾ ਨਹੀਂ। ਐਵੇਂ ਨਹੀਂ ਨਿਕੰਮਾ, ਮਤਲਬ ਕਿ ਇੱਕ ਚੀਜ਼ ਸਿੱਖਣ 'ਚ, ਕਿਸੇ ਚੀਜ਼ 'ਚ ਪਕੜ ਕਰਨ 'ਚ, ਹੈ ਨਾ, ਅਤੇ ਜ਼ਰੂਰ ਮਤਲਬ ਤੁਸੀਂ ਉਹ ਕਰਿਓ, ਦੇਖੋ ਵੀ ਜੇ ਹਾਂ ਬਸ ਜਿਹੜਾ ਬੰਦਾ ਕਹਿੰਦਾ ਵੀ ਯਾਰ ਮੈਂ ਨਹੀਂ ਗੱਡੀ ਸਿੱਖ ਸਕਦਾ, ਬਾਕੀ ਸਾਰੀ ਦੁਨੀਆ ਸਿੱਖ ਜੂ, ਤਾਂ ਜੈਸਮੀਨ ਦਾ ਇਹ ਬਲੌਗ ਸਾਰਾ ਜ਼ਰੂਰ ਦੇਖਣ, ਫਿਰ ਮੈਨੂੰ ਨਹੀਂ ਲੱਗਦਾ ਵੀ ਕੋਈ ਕਮੀ ਰਹੂਗੀ ਕਿਸੇ 'ਚ ਗੱਡੀ ਸਿੱਖਣ 'ਚ, ਕਿਉਂਕਿ ਜੇ ਜੈਸਮੀਨ ਨੇ ਗੱਡੀ ਸਿੱਖ ਲਈ ਤਾਂ ਸਮਝ ਲਓ ਸਾਰੀ ਦੁਨੀਆ ਨੇ ਸਿੱਖ ਲਈ। ਕਰਨੀਆਂ ਨੇ ਜੈਸਮੀਨ ਕੋਈ ਗੱਲਬਾਤ ਦੱਸਣੀਆਂ ਸੀ, ਹੈਂ? ਕਿੰਨੇ ਚਿਰ 'ਚ ਗੱਡੀ ਸਿੱਖ ਲਓਗੇ ਤੁਹਾਨੂੰ ਕੀ ਲੱਗਦਾ? ਟਾਈਮ ਪਤਾ ਹੀ ਨਹੀਂ, ਐਂ ਕਿਵੇਂ ਟਾਈਮ ਪਤਾ ਨਹੀਂ, ਇੱਕ ਦਿਨ ਚ ਗੱਡੀ, ਵਾਹ ਅਰੇ ਵਾਹ ਉਸਤਾਦ, ਕਿਆ ਬਾਤ ਹੈ, ਇੱਕ ਦਿਨ ਚ ਗੱਡੀ ਦਿਲ ਹੋਣਾ ਚਾਹੀਦਾ, ਦੇਖਦੇ ਹਾਂ ਫਿਰ ਜੇ ਲੈ ਵੀ ਜੈਸਮੀਨ ਜੀ ਤਾਂ ਕਹਿੰਦੇ ਅਸੀਂ ਇੱਕ ਦਿਨ ਚ ਗੱਡੀ ਸਿੱਖ ਲਾਂਗੇ, ਦੇਖਦੇ ਹਾਂ ਜੇ ਸਿੱਖ ਲੈਣਗੇ ਤਾਂ। ਓਕੇ ਦੋਸਤੋ, ਦੇਖਦੇ ਹਾਂ ਫਿਰ ਗੱਡੀ ਸਿੱਖਦੇ ਨੇ ਜਾਂ ਜੈਸਮੀਨ ਹੋਣੀ ਨਹੀਂ ਸਿੱਖਦੇ, ਜਲਦੀ ਆਪਾਂ ਦੂਜਾ ਬਲੌਗ ਤੁਹਾਡੇ ਲਈ ਲੈ ਕੇ ਆਵਾਂਗੇ, ਅਤੇ ਜਿਹਦੇ ਵਿੱਚ ਜੈਸਮੀਨ ਜੀ ਗੱਡੀ ਚਲਾਉਣਗੇ। ਹੁਣ ਤੱਕ ਕੀ ਸਿੱਖਿਆ ਤੁਸੀਂ? ਗੇਅਰ ਪਾਣੇ ਜੀ। ਅੱਛਾ, ਬ੍ਰੇਕ ਲਗਾਣੇ, ਹਾਂ, ਰੇਸ ਵਧਾਣੀ, ਰੇਸ ਵਧਾਣੀ ਘਟਾਣੀ, ਹਾਂ, ਹੋਰ ਹੋਰ ਬਸ। ਸਭ ਤੋਂ ਪਹਿਲੀ ਵਾਰ ਜਦੋਂ ਆਪਾਂ ਗੱਡੀ 'ਚ ਬੈਠਾਂਗੇ ਤਾਂ ਕੀ ਕਰਨਾ ਹੁੰਦਾ? ਪਹਿਲਾਂ ਬੈਲਟ ਲਾਣੀ। ਠੀਕ ਹੈ ਜੀ, ਵੈਰੀ ਗੁੱਡ, ਆਪਾਂ ਪਕੜ ਕਰਕੇ ਜੀ ਪਹਿਲਾਂ ਬੈਲਟ ਲਾਉਣੀ ਆ, ਹੋਰ ਫਿਰ ਪਹਿਲਾਂ ਗੇਅਰ ਪਾਣਾ ਜੀ, ਗੱਡੀ ਸਟਾਰਟ ਨਹੀਂ ਕਰਨੀ, ਗੱਡੀ ਚਾਬੀ ਲਾਣੀ, ਹਾਂ ਗੱਡੀ ਚਾਬੀ ਲਾਤੀ, ਹਾਂ ਜੀ, ਫਿਰ ਪਹਿਲਾਂ ਗੇਅਰ ਪਾਣਾ, ਨਹੀਂ ਗੇਅਰ ਤਾਂ ਜੇ ਬਾਅਦ ਚੋਂ ਪਊਗਾ, ਪਹਿਲਾਂ ਹੈਂਡ ਬ੍ਰੇਕ ਸਿੱਖਣੇ, ਹੈਂਡ ਬ੍ਰੇਕ ਲਾਣੇ, ਹਾਂ ਲਾਣੇ ਨਹੀਂ ਹੈਗੇ, ਲਾਉਣੇ ਨੇ, ਛੱਡ, ਹਾਂ ਪਹਿਲਾਂ ਲੱਗੇ ਹੁੰਦੇ ਆ ਜਦੋਂ ਵੀ ਗੱਡੀ ਬੰਦ ਕਰਨੀ ਆ ਹਮੇਸ਼ਾ। ਠੀਕ ਹੈ ਜੀ, ਚਾਬੀ ਕੱਟ ਕੇ ਗੱਡੀ ਬੰਦ ਹੋ ਜੂਗੀ ਤਾਂ ਸਭ ਤੋਂ ਪਹਿਲੀ ਵਾਰ ਹੈਂਡ ਬ੍ਰੇਕ ਹੁੰਦੇ ਨੇ ਜਿਹੜੇ ਆਪਾਂ ਚੱਕਣੇ ਹੁੰਦੇ ਨੇ ਗੱਡੀ ਬੰਦ ਕਰਨ ਸਾਰ, ਦੂਜੇ ਬ੍ਰੇਕ ਛੱਡਣ ਤੋਂ ਪਹਿਲਾਂ, ਕਿਉਂਕਿ ਪੈਰਾਂ ਵਾਲੇ ਬ੍ਰੇਕ ਦੱਬ ਕੇ ਹੀ ਗੱਡੀ ਬੰਦ ਕਰੀਦੀ ਹੈ। ਉਸ ਤੋਂ ਬਾਅਦ ਉਹ ਗੱਡੀ ਬ੍ਰੇਕ ਛੱਡਣ ਤੋਂ ਪਹਿਲਾਂ ਪਹਿਲਾਂ ਜਿਹੜੇ ਦੂਜੇ ਬ੍ਰੇਕ ਨੇ ਉਹ ਲਾ ਦੇਣੇ ਪੈ, ਲਾਉਣੇ ਪੈਂਦੇ ਨੇ, ਮਤਲਬ ਇਹ ਚੀਜ਼ ਹੁੰਦੀ ਹੈ। ਠੀਕ ਹੈ ਜੀ, ਅਤੇ ਹੋਰ ਉਸ ਤੋਂ ਬਾਅਦ ਬਸ ਗੱਡੀ ਤੋਰ ਲਓ। ਠੀਕ ਹੈ ਦੋਸਤੋ, ਦੇਖਦੇ ਹਾਂ ਅਗਲੇ ਬਲੌਗ ਦੇ ਵਿੱਚ ਜੈਸਮੀਨ ਜੀ ਗੱਡੀ ਚਲਾ ਪਾਉਂਦੇ ਨੇ ਜਾਂ ਨਹੀਂ ਪਾਉਂਦੇ। ਓਕੇ ਜੀ, ਬਾਏ ਬਾਏ ਕਰੋ।